Hello everyone and welcome to another episode of Construct It. ਅੱਜ ਜੀ ਅਸੀਂ ਆਏ ਹੋਏ ਆ ਇੱਥੇ ਸਰੀ ਸਾਡਾ ਹੋਮ ਜਿਹੜਾ ਫਿਨਿਸ਼ਿੰਗ ਸਟੇਜ ਤੇ ਆ ਬਾਹਰੋਂ ਕਲੈਡਿੰਗ ਵਰਕ ਸਬਸਟੈਂਸ਼ੀਅਲੀ ਕੰਪਲੀਟ ਆ ਸਟੋਨ ਜਿਹੜੀ ਆਪਣੀ ਕਲੈਡਿੰਗ ਆ ਉਹ ਲੱਗਣ ਵਾਲੀ ਆ ਡੈਕ ਮੈਂਬਰੇਨ ਤੇ ਜੇ ਬੈਕ ਤੇ ਲੱਗਣ ਵਾਲਾ ਰੇਲਿੰਗਾਂ ਲੱਗਣ ਵਾਲੀਆਂ ਸੋ ਇਟਸ ਐਟ ਅ ਗੁੱਡ ਸਟੇਜ ਵੀ ਜਿੱਥੇ ਫਿਨਿਸ਼ਿੰਗ ਚੱਲ ਰਹੀ ਆ ਤੇ ਆਪਾਂ ਦੇਖ ਸਕਦੇ ਹਾਂ ਕੀ ਕੰਮ ਚੱਲ ਰਹੇ ਨੇ ਅੱਜ ਮੇਰੇ ਨਾਲ ਫੇਰ ਜੀ ਸਨੀ ਬਰਾੜ ਫਰਮ WBI ਹੋਮ ਵਾਰੰਟੀ ਆਏ ਹੋਏ ਨੇ ਤੇ ਆਪਾਂ ਨੂੰ ਜਾਣਕਾਰੀ ਦੇਣਗੇ ਜਿਹੜੇ ਪ੍ਰੋਡਕਟਸ ਲੱਗੇ ਆ ਤੇ ਕੀ ਇੰਸਟਾਲੇਸ਼ਨ ਪ੍ਰੋਸੀਜਰ ਚੱਲ ਰਹੇ ਆ ਤੇ ਮੈਥਡਸ Sunny, welcome to the show again. Thank you, Virji. Satsika. So, Sunny, we're at this house today, and again, we see similar products which we end up seeing in all the homes. We see a hardy siding, a hardy shake. We see the tie-back home wrap. We see the rain screen strapping being installed for the stone. What can you tell me? Any So, Virji, please take a look. You know, it's ਆਪਾਂ ਕਿੰਨੇ ਮਟੀਰੀਅਲਸ ਵਰਤੀ ਜਾਂਦੇ ਆ ਆਪਾਂ ਇੱਥੇ ਹਾਰਡੀ ਸ਼ੇਕ ਵੀ ਵਰਤਦੇ ਆ ਆਪਾਂ ਹਾਰਡੀ ਸਾਈਡਿੰਗ ਵੀ ਵਰਤਦੇ ਆ ਇੱਥੇ ਪੱਥਰ ਵੀ ਲੱਗੂਗਾ ਹੁਣ ਜਿਹੜਾ ਪੱਥਰ ਇੱਥੇ ਲੱਗੂਗਾ ਉਹ ਵੀ ਸਾਰਾ ਕੁਝ ਪਲਾਨ ਦੇ ਨਾਲ ਲੱਗਦਾ ਹੁੰਦਾ ਹੈ ਨਾ ਕਰਕੇ ਜਿਹੜਾ ਹੁਣ ਲੈਜ ਬਣਿਆ ਵੀ ਇਹ ਇੱਕ ਤਰ੍ਹਾਂ ਦੀ ਫਲੈਸ਼ਿੰਗ ਆਪਾਂ ਬਣਾਈ ਵੀ ਆ ਆਪਣੇ ਪੱਥਰ ਦੇ ਉੱਪਰ ਹੁਣ ਜੇ ਆਪਾਂ ਇੱਥੇ ਜਿਵੇਂ 4 ਇੰਚ ਦਾ ਪੱਥਰ ਲਾਤਾ ਔਰ ਕੋਈ ਜ਼ਿਆਦਾ ਚੌੜਾ ਪੱਥਰ ਲਾਤਾ ਉਹਨੇ ਇਹਦੇ ਨਾਲੋਂ ਬਾਹਰ ਆ ਜਾਣਾ ਸੋ ਜਿਹੜਾ ਤੁਸੀਂ ਲੈਜ ਬਣਾਉਣਾ ਜਿਹੜਾ ਸਟੋਨ ਵਰਤਣਾ ਇਹ ਸਾਰਾ ਆਪਣਾ ਪਲੈਨਿੰਗ ਹੁੰਦਾ ਨਾ so the builder is going to be installing a stone that's going to sit recessed from the ledge which will any water that hits the top of the ledge will shed you know have a positive lap over so ਸਨੀ ਕਈ ਲੋਕ ਕਹਿ ਦਿੰਦੇ ਵੀ ਇੱਥੇ ਫਲੈਸ਼ਿੰਗ ਤੇ ਹੈਗੀ ਆ ਸਨੀ ਜੇ ਪਾਣੀ ਨੇ ਆਉਣਾ ਫਲੈਸ਼ਿੰਗ ਨੇ ਕੱਢ ਦੇਣਾ ਤੇ ਜੇ ਸਟੋਨ ਆ ਗਿਆ ਇਹਦੇ ਵਿੱਚ ਵੀ ਇਹ ਮੈਂਡੇਟਰੀ ਆ ਫਿਰ ਪਿੱਛੇ ਰਿਸੈਸ ਹੋਵੇ ਵੀ ਪਾਣੀ ਉਹਦੇ ਉੱਤੇ ਡਿੱਗ ਕੇ ਪਿੱਛੇ ਨਾ ਕੰਧ ਵਿੱਚ ਚਲੇ ਜਾਵੇ ਬਿਲਕੁਲ ਵੀ ਜੀ ਹਾਂਜੀ okay and then the products here is used which are similar again we have a light box here Sunny ਇੱਥੇ obviously wall light ਲੱਗੂਗੀ ਹਾਂਜੀ ਤੇ ਇਹ ਆਪਾਂ ਦੇਖਿਆ ਹੋਇਆ many times at paper stage ਵੀ ਇਹਨੂੰ ਇੰਸਟਾਲ ਕੀਤਾ ਤੇ ਅਰਾਊਂਡ ਪੀਲਨ ਸਟਿਕ ਲਾਈ ਹੁੰਦੀ ਆ and ਫਿਰ ਇਸ ਤੋਂ ਬਾਅਦ ਇੱਥੇ ਪਹੁੰਚ ਜਾਂਦਾ right I see a gap between the side leg garage trim and the foundation walls ਇਹ ਬਹੁਤ ਕਾਮਨ ਚੀਜ਼ ਆਪਾਂ ਨੂੰ ਸਾਰੇ ਕਿਤੇ ਕਿਉਂ ਦਿਸਦੀਆਂ ਰਹਿੰਦੀਆਂ ਨੇ ਬਿਲਕੁਲ ਵੀ ਜੀ ਮੈਂ ਵੀ ਇਹੀ ਤੁਹਾਨੂੰ ਕਹਿ ਨਹੀਂ ਲੱਗਾ ਸੀਗਾ ਉਹੀ ਗੈਪ ਜਿਹੜਾ ਆਪਾਂ ਲਾਈਕ ਕਿੰਨੇ ਘਰਾਂ 'ਚ ਆਪਾਂ ਦੇਖਦੇ ਆ ਉਹ ਇੱਥੇ ਵੀ ਹੈਗਾ ਓਕੇ ਬਟ ਆਈ ਵਾਂਟ ਇੱਕ ਚੀਜ਼ ਮੈਨੂੰ ਹਾਈਲਾਈਟ ਕਰਨਾ ਮੰਗਦਾ ਉਹ ਵੀ ਪੁਰਾਣੀ ਚੀਜ਼ ਜਿਹੜੀ ਆਪਾਂ ਵਾਰੀ ਗੱਲ ਕਰਦੇ ਆ ਹੁਣ ਆ ਬ੍ਰੈਂਡ ਨਿਊ ਘਰ ਬਣੀ ਜਾਂਦਾ ਬਿਲਕੁਲ ਨਾਲ ਇੱਕ ਹੋਰ ਨਵਾਂ ਘਰ ਹੈਗਾ ਜਿਹੜਾ occupied ਆ they're very close together here we have nails sticking out of the foundation they're not only sticking out here but they're sticking out on the side of the house which is facing ਦੂਜੇ ਘਰ ਦੇ ਨਾਲ ਲੱਗਦਾ ਜੇ ਕਿਸੇ ਦੇ ਸੱਟ ਵੱਜ ਗਈ ਵੀਰ ਜੀ ਕੋਈ ਜਿਹੜਾ ਇੱਥੇ ਨਹੀਂ ਕੰਮ ਕਰਦਾ ਭਾਵੇਂ ਕੰਮ ਕਰਦੇ ਬੰਦੇ ਦੇ ਵੀ ਵੱਜ ਜਾਵੇ ਔਰ ਲੇਡੀ ਦੇ ਵੱਜ ਜਾਵੇ you are liable for that so ਵੀਰ ਜੀ not only do we recommend cutting it off for the tradespeople but ਜੇ ਹੋਰ ਕੋਈ ਬੰਦਾ ਆਉਂਦਾ ਉਹਨਾਂ ਦੇ ਵੀ ਸੱਟ ਵੱਜ ਸਕਦੀ ਪਲੀਜ਼ ਇਹਨੂੰ ਰਿਮੂਵ ਕਰ ਦਿਆ ਕਰੋ ਓਕੇ ਸਨੀ ਆਈਡ ਲਾਈਕ ਟੂ ਕਮ ਟੇਕ ਅ ਵਾਕ ਓਵਰ ਟੂ ਥੀਸ ਪੋਸਟ ਆਪਾਂ ਬਹੁਤ ਦੇਖਦੇ ਆ ਇੰਸਟਾਲ ਕੀਤੇ ਹੁੰਦੇ ਆ ਸੋਨਾ ਟਿਊਬਾਂ ਆਉਂਦੀਆਂ ਗਰਾਊਂਡ ਚੋਂ ਆਪ ਇੱਥੇ ਵੀ ਆਪਾਂ ਨੂੰ ਦਿਸ ਰਿਹਾ ਯੂ ਕੈਨ ਸੀ I think the sauna tube and the post was not situated directly on center and now the finish of the concrete here if you take a look it's not consistent all the way across ਹਾਂਜੀ ਇਹਦੇ ਬਾਰੇ ਕੋਈ ਕਮੈਂਟਸ ਨਹੀਂ ਵੀ ਜੀ ਆਪਾਂ ਇਹਦੇ ਬਾਰੇ ਵੀ ਆਪਾਂ ਗੱਲ ਕਰਦੇ ਹੁੰਨੇ ਆ ਜਿਹੜੀ ਲੇਆਊਟ ਹੁੰਦੀ ਆ ਸਾਨਾ ਟਿਊਬਾਂ ਦੀ ਤੇ ਕਾਲਮ ਦੀ ਇਹ ਕਾਫੀ ਮੈਜ਼ਰਮੈਂਟ ਚਾਹੀਦੇ ਹੁੰਦੇ ਆ ਕਾਫੀ ਯੂ نو ਪ੍ਰੀਸਾਈਜ਼ ਹੋਣੀ ਚਾਹੀਦੀ ਹੈ now this is at the front ਜਿੱਥੇ ਸਾਰੇ ਲੋਕਾਂ ਨੇ ਇੱਧਰ ਦੀ ਆਉਣਾ ਹੁਣ ਵਿੰਡੋਆਂ ਲੱਗੀਆਂ ਸਨੀ ਕਈ ਵਿੰਡੋਆਂ ਤੇ ਆਪਣੀ ਪ੍ਰੋਟੈਕਟਿਵ ਰੈਪ ਅਜੇ ਲੱਗੀ ਹੋਈ ਆ ਕਈਆਂ ਤੋਂ ਲਾਤੀ ਕਿਉਂਕਿ ਆਬਵੀਅਸਲੀ ਕਲੈਡਿੰਗਸ ਕੰਪਲੀਟ ਪਰ ਇਹ ਜਿਹੜੀ ਪ੍ਰੋਟੈਕਟਿਵ ਰੈਪ ਆ ਇਹ ਆਪਾਂ ਨੂੰ ਜਮਾ ਐਂਡ ਤਾਈਂ ਛੱਡਣੀ ਚਾਹੀਦੀ ਆ ਜਸਟ ਟੂ ਕੀਪ ਦਾ ਵਿੰਡੋਜ਼ ਪ੍ਰੋਟੈਕਟਡ ਫਰਮ ਐਨੀ ਡੈਮੇਜ অর ਐਨੀਥਿੰਗ ਕਿਉਂਕਿ ਜਦੋਂ ਲੋਕ ਬਿਲਡਰ ਲਾਉਂਦੇ ਨਹੀਂ ਹਨਾ ਉਹਨੂੰ ਰਿਮੂਵ ਨਹੀਂ ਕਰਦੇ ਟਾਈਮ ਸਿਰ ਉਹ ਬਿਲਕੁਲ ਚਿਪ ਜਾਂਦੀ ਹੈ ਉਹ ਲੈਂਦੀ ਨਹੀਂ ਬਹੁਤ ਮੁਸ਼ਕਲ ਨਾਲ ਲੈਂਦੀ ਹੈ ਸਪੈਸ਼ਲੀ ਹਾਇਰ ਅਪ ਵਿੰਡੋਜ਼ ਯੂ ਗੋਇੰ ਟੂ ਹੈਵ ਵੈਰੀ ਡਿਫਿਕਲਟ ਟਾਈਮ ਆਪਾਂ ਰეკਮੈਂਡ ਕਰਦੇ ਆ ਐਸ ਯੂ ਨੋ ਪ੍ਰੋਟੈਕਟਿਵ ਰੈਪ ਆਪਦੇ ਵਿੰਡੋ ਤੇ ਲਵਾਓ ਜਦੋਂ ਤੁਹਾਡੀ ਪੇਂਟ ਟੱਚ-ਅਪਸ ਹੋ ਗਏ ਉਹਨੂੰ ਰਾਈਟ ਅਵੇ ਲਵਾ ਦਿਓ ਟੈਂਪਰੇਚਰ ਦੇ ਨਾਲ ਹੁਣ ਅੱਜ ਕੱਲ੍ਹ ਵੀ ਆਰ ਇਨ ਅ ਵੈਰੀ ਹੌਟ ਟੈਂਪਰੇਚਰ that plastic wrap is going to stick to the window a lot more, a lot faster, and it's going to be a lot tougher to remove. Get off. So Sunny, ਮੈਨੂੰ ਇੱਕ ਚੀਜ਼ ਹੋਰ ਦੱਸ ਰਹੀ ਆ all the windows, the doors that are in this fully covered patio, they have no overhead flashings. ਹਾਂਜੀ is there a rule for this ਵੀ ਆਪਾਂ ਨੂੰ ਲਾਉਣੀਆਂ ਨਹੀਂ ਪੈਂਦੀਆਂ ਜਦੋਂ ਟੋਟਲੀ ਕਵਰਡ ਹੁੰਦਾ
ਬਿਲਕੁਲ ਵੀਰ ਜੀ there is a rule for it even totally covered ਵੀ ਗੱਲ totally covered ਦੀ ਗੱਲ ਵੱਖਰੀ ਹੈ ਬਟ ਜੇ ਹੁਣ ਥੋੜਾ ਜਿਹਾ ਵੀ ਓਵਰਹੈਂਗ ਹੁੰਦਾ ਉਹਦਾ ਰੂਲ ਹੁੰਦਾ BC ਬਿਲਡਿੰਗ ਕੋਡ ਦੇ ਵਿੱਚ if there's a 2 foot overhang ਆਪਾਂ ਕਿਹੜੇ ਤਰੀਕੇ ਨਾਲ 1 foot ਪਿੱਛੇ ਤੁਸੀਂ ਫਲੈਸ਼ਿੰਗ ਸਾਨੂੰ ਨਹੀਂ ਚਾਹੀਦੀ ਅੰਡਰਸਟੂਡ ਸੋ ਉਹੋ ਜਿਹੇ ਥਾਂ ਤੇ ਇਹ ਮੈਂਡੇਟੋਰੀ ਨਹੀਂਗਾ ਡਿਪੈਂਡਿੰਗ ਤੁਸੀਂ ਦੇਖਣਾ ਪੈਂਦਾ ਸਮ ਪੀਪਲ ਆਈ ਨੋ ਕਹਿੰਦੇ ਕੰਸਿਸਟੈਂਟ ਰੱਖਣਾ ਵੀ ਕੀਪ ਦ ਸੇਮ ਲੁੱਕ ਫਲੈਸ਼ਿੰਗ ਸਾਰੇ ਕਿਤੇ ਪਾ ਦਿੰਦੇ ਇਵਨ ਕਵਰਡ just to keep the look. But again, it's not mandatory, so you don't have to install it. Just refer to the building code. Cladding contractor ਨਾਲ ਗੱਲ ਕਰ ਲਿਓ ਜਾਂ ਪਹਿਲਾਂ ਚੈੱਕ ਕਰ ਲਿਓ ਵੀ ਬਹੁਤ ਵੱਡੇ ਓਵਰਹੈਂਗ ਆ ਜਾਂ sufficient overhang ਆ ਫਿਰ ਉੱਥੇ ਆਪਦੀਆਂ ਫਲੈਸ਼ਿੰਗਾਂ eliminate ਕਰ ਸਕਦੇ ਹਾਂਜੀ ਵੀਰ ਜੀ So let's continue our tour, Sunny. So Sunny, as we walk around, we see all the same detailing. We won't get into everything in great detail ਜਿਵੇਂ ਆਪਾਂ usually ਕਰਦੇ ਪਰ ਇੱਥੇ ਇੱਕ ਚੀਜ਼ ਨਿਗਾਹ ਚ ਆਈ ਆ ਆਹ ਡਾਊਨ ਸਪਾਊਟ ਨੇ ਹਾਂਜੀ You mentioned to me ਵੀ ਇੱਥੇ ਦੇਖ ਵੀ ਆ ਸਕਰੂ ਲਾਏ ਹੋਏ ਨੇ ਹੁਣ ਇੱਥੇ ਕੀ ਇਹਨਾਂ ਨੇ ਸਹੀ ਨਹੀਂ ਕੀਤਾ ਇਹਨਾਂ ਨੇ ਸਕਰੂ ਫਲੈਸ਼ਿੰਗ ਚਲਾਤੇ ਇਹਦਾ ਕੀ ਆਪਾਂ ਨੂੰ ਡਰ ਆ ਜਾਂ ਕੀ ਹੋ ਸਕਦਾ ਵੀਰ ਜੀ ਪਹਿਲੀ ਗੱਲ ਫਲੈਸ਼ਿੰਗ ਆਪਣੀ ਲੱਗੀ ਵੀ ਹੈ ਪਾਣੀ ਨੂੰ ਬਾਹਰ ਭੇਜਣ ਵਾਸਤੇ ਓਕੇ ਸੋ ਜੇ ਪਾਣੀ ਉਹ ਫਲੈਸ਼ਿੰਗ ਬਾਹਰ ਭੇਜਦੀ ਹੈ ਮਤਲਬ ਉਹਦੇ ਤੇ ਪਾਣੀ ਵੱਜਦਾ ਸੋ ਜੇ ਫਲੈਸ਼ਿੰਗ ਤੇ ਇੰਟਰੈਪਮੈਂਟ ਹੋ ਸਕਦੀ ਹਾਂਜੀ ਪਾਣੀ ਉੱਥੇ ਪਿੱਛੇ ਡੈਮ ਹੋ ਸਕਦਾ ਖੜ ਸਕਦਾ ਪਰ ਜਿੱਥੇ ਹੁਣ ਸਕਰੂ ਨੇ ਫਲੈਸ਼ਿੰਗ ਦੇ ਵਿੱਚ ਮੋਰੀ ਕਰਤੀ ਤੇ ਓਵਰ ਟਾਈਮ ਉਹ ਸਕਰੂ ਤੇ ਰਸਟ ਵੀ ਲੱਗ ਸਕਦਾ ਸਕਰੂ ਥੋੜਾ ਜਿਹਾ ਬਾਹਰ ਨੂੰ ਆ ਸਕਦਾ ਆਪਾਂ ਕੋਸ਼ਿਸ਼ ਕਰਦੇ ਹੁੰਦੇ ਹਰੇਕ ਬੰਦਾ ਜਿਹੜਾ ਬਾਹਰ ਕੰਮ ਕਰਦਾ ਸਕਰੂ ਫੈਸਨਰ ਮੇਖਾਂ ਗੈਲਵਨਾਈਜ਼ਡ ਹੋਣ ਮਤਲਬ ਉਹਨਾਂ ਤੇ ਰਸਟ ਨਾ ਲੱਗਣ ਪਰ ਕਈ ਸਕਰੂ ਉਹ ਹੁੰਦੇ ਪਾਊਚ ਦੇ ਵਿੱਚ ਕੱਢਦੇ ਆ ਉਹੀ ਠੋਕ ਦਿੰਦੇ ਆ ਤੇ ਉਹ ਰਸਟ ਹੋਣ ਲੱਗ ਜਾਂਦੇ ਆ ਓਵਰ ਟਾਈਮ ਇਹਦੇ ਚ ਪਾਣੀ ਅੰਦਰ ਵੜ ਸਕਦਾ ਸੋ ਆਪਾਂ ਬਿਲਡਰ ਨੂੰ ਕਹਿੰਦੇ ਹੁੰਦੇ ਤੁਸੀਂ ਕੋਈ ਵੀ ਤੁਹਾਡੀ ਪ੍ਰੋਬਲਮ ਹੈ ਤੁਸੀਂ ਪੈਸੇ ਦੇ ਕੇ ਪ੍ਰੋਬਲਮ ਲਈ ਆ ਤੁਹਾਨੂੰ ਫ੍ਰੀ ਚ ਨਹੀਂ ਆਈ ਹੁਣ ਤੁਸੀਂ ਤੇ ਫਲੈਸ਼ਿੰਗ ਦੇ ਵੀ ਪੈਸੇ ਦਿੱਤੇ ਆ ਤੁਸੀਂ ਡਾਊਨ ਸਪਾਊਟ ਦੇ ਵੀ ਪੈਸੇ ਦਿੱਤੇ ਇੰਸਟਾਲਰ ਨੂੰ ਇੰਸਟਾਲ ਕਰਨ ਦੇ ਵੀ ਪੈਸੇ ਦਿੱਤੇ ਨੇ ਹਾਂਜੀ ਵੀਰ ਜੀ ਸੋ ਲਿਟਲ ਬਿਟ ਬੇਬੀ ਸਿਟਿੰਗ ਲਿਟਲ ਬਿਟ ਧਿਆਨ ਰੱਖਣਾ ਪੈਂਦਾ ਵੀ ਕੀ ਹੋ ਰਿਹਾ ਅਰਾਊਂਡ ਦ ਸਾਈਟ ਆਲਸੋ ਸਨੀ ਉੱਤੇ ਮੈਨੂੰ ਦਿਸ ਰਿਹਾ ਜਿੱਥੇ ਸਕਰੂ ਕੀਤਾ ਦੇ cracked the wood trim any issues with that cracking or can they just fill it and repair it right here on the corner ਜੀ ਇਹ ਫਿਲ ਹੋ ਸਕਦਾ ਯੂ نو ਆਬਵੀਅਸਲੀ ਆਪਾਂ ਜਦੋਂ ਬੰਦੇ ਕੰਮ ਕਰਦੇ ਹੁੰਦੇ ਜਦੋਂ ਆਪਾਂ ਆਉਣੇ ਹੁੰਦੇ ਆ ਆਪਾਂ ਕੋਸ਼ਿਸ਼ ਕਰਦੇ ਹੁੰਦੇ ਕੋਈ ਟੁੱਟੇ ਫੱਟੇ ਉਹ ਲਾ ਦੇਣ ਬਟ ਇਹ ਜੇ ਕ੍ਰੈਕ ਆਪਾਂ ਦੇਖਦੇ ਔਰ ਬਿਲਕੁਲ ਹੈਗੀ ਜਿੱਥੇ ਉਹਨਾਂ ਨੇ ਸਕਰੂ ਮਾਰਿਆ ਸੋ ਅਗੇਨ ਇੰਸਟਾਲੇਸ਼ਨ as we move along Sunny ਆ ਜਿਹੜੀਆਂ ਪਾਈਪਾਂ ਹੁੰਦੀਆਂ usually vent pipes ਹੁੰਦੀਆਂ ਹਾਂਜੀ some people said ਵੀ ਯਾਰ ਇਹ ਬਾਤ ਥੱਲੇ ਨੂੰ ਚਾਹੀਦੀਆਂ but to be correct they are supposed to be back sloped right depending where they're located depending on where so they're some located. of these pipes which protrude through your wall someone should not have a red flag ਵੀ ਪਾਈਪ ਪਿੱਛੇ ਨੂੰ ਜਾ ਰਹੀ ਆ ਵੀ ਇਹ ਪ੍ਰੋਬਲਮ ਆ ਡਿਪੈਂਡਿੰਗ ਉਹ ਕੀ ਯੂਸ ਆ ਪਾਈਪ ਦਾ ਉਹਦੇ ਮੁਤਾਬਿਕ ਉਹਦਾ ਸਲੋਪ ਉਹਨਾਂ ਨੂੰ ਡਿਟਰਮਿਨ ਕਰਨਾ ਚਾਹੀਦਾ am I correct ਬਿਲਕੁਲ and whatever the use is make sure it has a bug screen in it okay now behind you Sunny ਆਪਾਂ ਨੂੰ ਟੋਰਚ ਔਨ ਮੈਂਬਰੇਨ ਡੈਕ ਜਿਹੜੀਆਂ ਅੱਜ ਕੱਲ੍ਹ ਪਪੂਲਰ ਹੋਈਆਂ ਪਹਿਲਾਂ ਤੇ ਆਪਾਂ ਨੂੰ ਪਤਾ ਸੀ ਵਾਈਨਲ ਡੈਕਿੰਗ ਚੱਲਦੀ ਸੀ ਸਟੈਂਡਰਡ ਸਿਸਟਮ ਹੁੰਦਾ ਸੀ ਹਾਂਜੀ ਹੁਣ ਅੱਜ ਕੱਲ੍ਹ ਟੋਰਚ ਔਨ ਮੈਂਬਰੇਨ ਡੈਕਸ ਚੱਲਣ ਲੱਗ ਪਈਆਂ ਦੇ ਹੈਵ ਦਿਸ ਡੈਕ ਡਨ ਹੀਅਰ ਦੇ ਕੈਨ ਲੀਵ ਇਟ ਐਜ਼ ਇਜ਼ ਇਫ ਦੇ ਵਾਂਟ or finish it this is something that I think was added to the home after as you will see when we go a little bit lower ਮੈਂ ਦੇਖ ਕੇ ਆਇਆ ਸੀਗਾ ਆ ਡੈਕ ਹੁਣ ਬਿਲਕੁਲ ਓਵਰ ਐਨ ਏਰੀਆ ਹੈਗੀ ਜਿੱਥੇ ਬੇਸਮੈਂਟ ਦੀ ਐਂਟਰੈਂਸ ਹੈਗੀ ਆ ਓਕੇ ਪੈਡੀਓ ਜਿਹੜਾ ਬੇਸਮੈਂਟ ਪੈਡੀਓ ਇੱਥੇ ਥੱਲੇ ਆ ਓਕੇ ਹੁਣ ਜਿਹੜਾ ਪਾਣੀ ਇੱਥੇ ਵੱਜੂਗਾ ਆਹ ਸਾਈਡ ਵਾਕ ਇਧਰ ਨੂੰ ਸਲੋਪ ਹੋਈ ਵੀ ਆ ਤੇ ਇਦੋਂ ਦੀ ਥੱਲੋਂ ਦੀ ਆ ਕੇ ਉਹ ਬਿਲਕੁਲ soffit ਦੇ ਨਾਲ ਉਹਨਾਂ ਦੀ ਰੂਫ ਲਾਈਨ ਦੇ ਨਾਲ ਵਿਕ ਹੋਊਗਾ so this is something that was done after the fact and it's going to be a lot of work now as a change that they anticipated with the homeowner so another word of advice to our builders is ਜਿਹੜੇ ਵੀ ਚੇਂਜ ਹੁੰਦੇ ਆ ਮੈਂ ਐਜ਼ ਅ ਬਿਲਡਰ ਰੂਲ ਹੁੰਦੀ ਸੀਗੀ ਜਦੋਂ ਰੂਫ ਲੱਗ ਜਾਂਦੀ ਹੁੰਦੀ ਸੀਗੀ no more changes ਆਪਾਂ ਅਲਾਉ ਨਹੀਂ ਕਰਦੇ ਕੰਟਰੈਕਟ ਦੇ ਵਿੱਚ ਲਿਖਾ ਲਓ when you add changes after framing after the home is built ਪ੍ਰੋਬਲਮਾਂ ਕ੍ਰੀਏਟ ਹੁੰਦੀਆਂ ਕਿਉਂਕਿ ਆਪਾਂ ਨੂੰ ਪਤਾ ਡੋਰ ਵੀ ਮੂਵ ਕੀਤੇ ਆ ਅਦਰ ਚੀਜ਼ਾਂ ਵੀ ਮੂਵ ਹੋਈਆਂ ਤੇ ਉਹਦੇ ਕਰਕੇ it will create an issue possibly right so Vijay if you take a good look at this corner we can go downstairs and take another look at it and what the implications of this deck will have for downstairs well let's follow you downstairs and see what we see from that end Sunny so Sunny we're standing directly at the bottom here where you were referring to and I see gaps and voids I see a gap over here for any rainwater will spill down and kind of come down into here there is obviously a patio drain located here but it's not in close proximity so ਇਹਦੇ ਬਾਰੇ ਹੁਣ ਕੀ ਕਰ ਸਕਦੇ ਆ will they have to go ahead and
redesign it or readjust ਜੀ it? ਬਿਲਕੁਲ ਬਿਲਕੁਲ ਵੀ ਜੀ ਈਧਰ ਆਪਾਂ ਹੁਣ ਇੱਥੇ ਡਰੇਨ ਪਾਈ ਹੈ Okay. ਤੇ ਇੱਥੇ ਪਾਣੀ ਨੇ ਤਾਂ ਆਉਣਾ ਹੀ ਆ Yeah. ਪਰ ਜਿਹੜਾ ਪਾਣੀ ਨੇ ਆਉਣਾ ਕਰਕੇ ਜਿਹੜੇ ਤਰੀਕੇ ਨਾਲ ਉਹ ਬਣਿਆ ਹੋਇਆ ਆ ਸਾਰੀ ਆਪਣੀ ਵੁੱਡ ਟ੍ਰਿਮ ਉਹ ਗਿੱਲੀ ਹੋ ਜਾਣੀ ਆ Okay. ਇੱਥੇ ਵੀ ਹੁਣ ਆਪਾਂ ਨੂੰ ਵੁੱਡ ਦਿੰਦੀ ਆ ਫਾਊਂਡੇਸ਼ਨ ਵਾਲ ਦੇ ਉੱਪਰ ਲਾਈ ਵੀ ਆ ਤੇ ਆਪਾਂ ਨੂੰ ਕੋਈ ਗੈਸਕਟ ਨਹੀਂ ਦਿੰਦਾ ਬਿਟਵੀਨ ਦ ਵੁੱਡ ਐਂਡ ਦ ਕੰਕਰੀਟ Okay. ਸੋ ਇਟਸ ਅ ਚੇਂਜ ਦੈਟ ਦੇ ਡਿਡ ਆਫਟਰ ਦ ਫੈਕਟ ਦੂਰੋਂ ਬਹੁਤ ਵਧੀਆ ਲੱਗਦਾ ਸ਼ਾਇਦ ਉੱਪਰਲੇ ਵਰਤਨ ਵਾਸਤੇ ਵਧੀਆ ਲੱਗੂਗਾ but as over time it's going to deteriorate the house. Okay. It's going to cause a failure. ਸੋ ਹੁਣ ਜੀ ਆਪਾਂ ਬਾਹਰੋਂ ਵਾਕ ਥਰੂ ਕੀਤੀ ਆ ਅਗੇਨ ਪ੍ਰੋਡਕਟਸ ਆਪਾਂ ਨੂੰ ਉਹੀ ਦਿਸਦੇ ਆ ਸਿਮਿਲਰ ਪ੍ਰੋਡਕਟਸ ਮੋਸਟ ਘਰਾਂ ਤੇ ਯੂਜ਼ ਹੁੰਦੇ ਆ ਵੈਦਰ ਇਟਸ ਮਲਟੀ ਫੈਮਿਲੀ ਸਿੰਗਲ ਫੈਮਿਲੀ ਈਵਨ ਜਦੋਂ ਆਪਾਂ ਕਮਰਸ਼ੀਅਲ ਪ੍ਰੋਜੈਕਟਸ ਤੇ ਜਾਂਦੇ ਆ ਬਟ ਸਭ ਤੋਂ ਵੱਡੀ ਗੱਲ ਹੈ ਜੀ ਜਿਹੜੀ ਓਵਰ ਐਂਡ ਓਵਰ ਅਸੀਂ ਰਿਪੀਟ ਕਰਦੇ ਆ ਉਹ ਹੈਗਾ ਇੱਕ ਤੇ ਪਲੈਨਿੰਗ ਚੀਜ਼ਾਂ ਪਲਾਨ ਕੀਤੀਆਂ ਆਪਾਂ ਪੂਰਾ ਬਰੀਕੀ ਸੋਚਿਆ ਹੋਇਆ ਚੇਂਜਸ ਨਹੀਂ ਕਰਨੀਆਂ ਪੈਂਦੀਆਂ ਇਸ ਘਰ 'ਚ ਕਾਫੀ ਚੇਂਜਸ ਹੋਈਆਂ ਨੇ couple of changes now ਕਾਫੀ which have led to new issues which are going to arise ਪਾਣੀ ਨੂੰ ਕਿਵੇਂ ਆਪਾਂ ਡਿਵਰਟ ਕਰਨਾ ਕਿਉਂਕਿ ਪਹਿਲਾਂ ਡਿਜ਼ਾਈਨ ਕੀਤਾ ਹੁੰਦਾ ਡਿਜ਼ਾਈਨਰ ਨੇ ਆਪਦੇ ਮੁਤਾਬਕ ਦਿੱਤਾ ਹੁੰਦਾ ਓਵਰਹੈਂਗਸ ਦਿੱਤੀਆਂ ਹੋਈਆਂ ਜਿੱਥੇ ਫਲੈਸ਼ਿੰਗ ਆਪਾਂ ਲਾਉਣੀਆਂ ਨਹੀਂ ਲਾਉਣੀਆਂ ਉਹ ਸਾਰੀਆਂ ਡਿਟੇਲਾਂ ਹੁੰਦੀਆਂ ਨੇ placement of the patio drain in the basement patio for example ਸੋ ਸਾਰੀਆਂ ਚੀਜ਼ਾਂ ਜੇ ਆਪਾਂ ਨੂੰ ਪਤਾ ਹੋਵੇ ਕੀ ਫਾਈਨਲ ਡਿਜ਼ਾਈਨ ਆ ਉਹਦੇ ਮੁਤਾਬਕ ਹੀ ਆਪਾਂ ਉਹ ਚੀਜ਼ਾਂ ਇੰਸਟਾਲ ਕਰ ਸਕਦੇ ਹਾਂ ਹੁਣ ਜਿਹੜੀਆਂ ਚੀਜ਼ਾਂ ਹੋ ਗਈਆਂ ਫਾਊਂਡੇਸ਼ਨ ਵਰਕ ਹੋ ਗਿਆ ਐਕਸਕੇਵੇਸ਼ਨ ਕੰਪਲੀਟ ਹੋ ਕੇ ਬੈਕਫਿਲ ਹੋ ਗਈ ਘਰ ਦੀ ਫਰੇਮਿੰਗ ਹੋਣ ਲੱਗੀ ਹੁਣ ਆਪਾਂ ਫਿਨਿਸ਼ਿੰਗ ਸਟੇਜ ਤੇ ਆ ਹੁਣ ਬਹੁਤ ਜ਼ਿਆਦਾ ਔਖਾ ਵੀ ਆਪਾਂ ਉਹਨੂੰ ਪੈਟੀਓ ਡਰੇਨ ਨੂੰ ਰੀਲੋਕੇਟ ਕਰੀਏ ਕਿ ਨੁਕਸਾਨ ਹੋਊ ਲੇਬਰ ਲੱਗੂ ਟਾਈਮ ਲੱਗੂ ਮਨੀ ਲੱਗੂ ਐਂਡ ਦੈਨ ਵੀਰ altering things which have already been installed and anytime you alter anything it's you have to do it sometimes ਪਰ ਉਹ ਬੈਸਟ ਪ੍ਰੈਕਟਿਸ ਨਹੀਂ ਹੁੰਦੀ ਅਗੇਨ ਪੂਰੀ ਪਲੈਨਿੰਗ ਨਾਲ ਚੱਲੋ ਵੀ ਆਹ ਦਰਵਾਜ਼ੇ ਅਸੀਂ ਇੱਥੇ ਚਾਹੁੰਦੇ ਵਿੰਡੋਆਂ ਇੱਥੇ ਆ ਜੇ ਵਿੰਡੋ ਇੱਥੇ ਆ ਵੀ ਇੱਥੇ ਮਿਰਰ ਸਾਰੀਆਂ ਪਲੈਨਿੰਗਾਂ ਹੋਣ ਹੁਣ ਜੇ ਅਸੀਂ ਖੜੇ ਆ ਮਾਸਟਰ ਬੈਡਰੂਮ 'ਚ ਸਨੀ ਸਟੈਂਡਿੰਗ ਇਨ ਦਾ ਔਨ ਸੂਈਟ ਬਾਥਰੂਮ ਤੇ ਇੱਥੇ ਆਪਾਂ ਨੂੰ ਕਪਲ ਡਿਫਰੈਂਟ ਮਟੀਰੀਅਲਸ ਦੱਸਦੇ ਆ ਸ਼ਾਵਰ ਸਟਾਲਸ ਤੇ ਕਈ ਵਾਰੀ ਦਿਸ ਪੈਂਦਾ ਕਰਡੀ ਸ਼ਲੂਟਰ ਦੇ ਪ੍ਰੋਡਕਟ ਔਰ ਐਕਸਪੈਂਸਿਵ ਪ੍ਰੋਡਕਟਸ so usually people run it a few inches up the wall ਜਿੰਨਾ mandatory ਆ and then they go to a standard water resistant type gypsum board or whatever it may be, a Durarock, whatever it is. But any comments on these products, the installation and the mixed use of products? Hanji, so Viji, let's talk about the mixed use of products. ਜਿਹੜੇ ਅੱਡ ਤਰ੍ਹਾਂ ਦੇ ਪ੍ਰੋਡਕਟ ਲੱਗੇ ਹੋਏ ਆ ਹਰੇਕ ਪ੍ਰੋਡਕਟ ਦੀ ਅੱਡ ਉਹਦੀ ਸਪੈਸੀਫਿਕੇਸ਼ਨ ਹੁੰਦੀ ਆ ਮਤਲਬ ਜੇ ਤੁਸੀਂ ਹੁਣ ਸ਼ਲੂਟਰ ਆ ਕਰਡੀ ਬੋਰਡ ਵਰਤਦੇ ਆ ਉਹ ਮੰਗਦੇ ਆ ਤੁਸੀਂ ਕੰਕਰੀਟ ਸੈਂਡ ਟਾਈਪ ਆਫ ਮਿਕਸਚਰ ਦੇ ਨਾਲ ਉਹਦੀਆਂ ਜੁਆਇੰਟਸ ਸੀਲ ਕਰੋ ਹੁਣ ਇੱਥੇ ਉਹਨਾਂ ਨੇ ਡਰਾਈਵਾਲ ਦੀ ਜੁਆਇੰਟ ਇੱਥੇ ਲਾਈ ਵੀ ਆ ਬੀਡਾਂ ਤੇ ਡਰਾਈਵਾਲ ਦੀ ਜੁਆਇੰਟ ਲਾਈ ਵੀ ਆ ਇਹ ਗਲਤ ਹੈ ਇਹਨਾਂ ਨੂੰ ਇਹ ਖੋਲ੍ਹਣਾ ਪੈਣਾ ਵੀਰ ਜੀ ਇੱਥੇ ਆਪਣੇ ਕੋਲ ਆਕਵਾ ਬੋਰਡ ਇੱਥੇ ਬਲੂ ਲੱਗੀ ਵੀ ਆ ਆਕਵਾ ਬੋਰਡ ਗ੍ਰੀਨ ਲੱਗੀ ਵੀ ਆ that is not a big deal if you're using different types of aqua board depending on the application shower on the which ਆਪਾਂ ਨੂੰ recommend ਕਰਦੇ ਤੁਸੀਂ diamond back ਵਰਤੋ diamond back ਵੀ ਮਿਲਦੀ ਹੈ it's almost the same price and it's going to work much better for your tile installation it's going to has a higher moisture value but ਵੀਰ ਜੀ ਮੈਂ ਜਿਹੜੀ ਤੁਹਾਨੂੰ ਮੈਂ ਕਮੈਂਟ ਕਰਨਾ ਮੰਗਦਾ ਵੀਰ ਜੀ ਆ ਤੁਸੀਂ ਦੇਖੋ ਇਹਨਾਂ ਦੀ ਫਲੋਰ ਕਈ ਵਾਰੀ ਗੱਲ ਕਰਦੇ ਹੁੰਦੇ ਆ about a curbless shower and opposed to a curb so here we've got a curbless shower the curdy board is right just past this transition line ਜਿੱਥੇ ਟਾਈਲਾਂ ਹੈਗੀਆਂ okay so ਹੁਣ ਵੀਰ ਜੀ ਜਿਹੜਾ ਪਾਣੀ eventually ਉਹ ਗਰਾਊਟ ਨੂੰ ਵੱਜੂਗਾ ਗਰਾਊਟ ਨੂੰ ਪੈਨੇਟ੍ਰੇਟ ਹੋਊਗਾ ਆਪਾਂ ਆ ਟਾਈਲਾਂ ਦੇ ਥੱਲੇ ਵਿਕ ਸਕਦਾ okay and ਉਹ ਕਰਡੀ ਬੋਰਡ ਇੱਥੇ ਤੱਕ ਹੈ ਨਹੀਂ ਉਹ ਉੱਥੇ ਤੱਕ ਹੀ ਆ ਸੋ ਜਾਂ ਤੇ ਸਾਰੀ ਫਲੋਰ ਨੂੰ ਕਰਡੀ ਬੋਰਡ ਨਾਲ ਕੰਪਲੀਟ ਕਰ ਐਂਡ ਈਵਨ ਰਨ ਇਟ ਅਪ ਦ ਵਾਲ ਅ ਫਿਊ ਇੰਚਸ ਜਿੰਨਾ ਮੈਂਡੇਟਰੀ ਐਜ਼ ਪਰ ਸ਼ਲੂਟਰਸ ਇੰਸਟਾਲੇਸ਼ਨ ਗਾਈਡਲਾਈਨਸ ਸੋ ਜੇ ਮੈਂ ਕਰਬਲਸ ਕਰਨਾ ਹੋਵੇ ਪਰਸਨਲੀ ਆਈ ਵੁੱਡ ਸਪੈਂਡ ਦੀ ਐਕਸਟਰਾ ਮਨੀ ਟੂ ਰਨ ਇਟ ਆਲ ਦ ਵੇ ਇਨ ਦ ਬਾਥਰੂਮ ਫਲੋਰ ਬਿਕਾਜ਼ ਆਪਾਂ ਨੂੰ ਪਤਾ ਕੰਧਾਂ ਹੁੰਦੀਆਂ ਨੇ ਕੰਧਾਂ 'ਚ ਆਪਾਂ ਨਹਾਉਂਦੇ ਆ ਜਿਹੜੇ ਗਰਾਊਟ ਲਾਈਨਾਂ ਨੇ ਉਹਦੇ 'ਚ ਵਾਟਰ ਸੱਕ ਹੁੰਦਾ ਹੁਣ ਤੁਸੀਂ ਹੋਮ ਇੰਸਪੈਕਟਰ ਸੱਦ ਲਓ ਚਾਹੇ ਸਾਲ ਪੁਰਾਣਾ ਘਰ ਆ ਹੋਮ ਇੰਸਪੈਕਟਰ ਨੇ ਆਪਦਾ ਮੋਇਸਚਰ ਮੀਟਰ ਕੱਢਣਾ ਉਹਨਾਂ ਨੇ ਸ਼ਾਵਰਾਂ ਜਾਣਾ ਦੇ ਆਰ ਗੋਇੰ ਟੂ ਰਨ ਇਟ ਵਿਦ ਅ ਵਾਟਰ ਸਪਲੈਸ਼ਸ ਉਹਨੇ ਬਹੁਤ ਹਾਈ ਸਿਗਨਲ ਦੇਣਾ ਮੋਇਸਚਰ ਕੰਟੈਂਟ ਇਨ ਦ ਵਾਲ ਸਿਸਟਮ ਹੁਣ ਉਸ ਤੋਂ ਬਾਅਦ ਉਹ ਜੇ ਆਪਾਂ ਸਿਸਟਮ ਦੇਖੇ ਹੋਇਆ ਹੋਮ ਇੰਸਪੈਕਸ਼ਨ ਤੋਂ ਬਾਅਦ ਖੋਲੇ ਵੀ ਹੋਏ ਨੇ the moisture meter was giving the saturated reading because the product behind was saturated but it did not go all the way through the wall so regardless how far it gets isn't the concern but ਇਹ ਹੈਗਾ proof ਵੀ ਅੰਦਰ ਤੇ ਕੰਧ ਦੇ ਵੜੂਗਾ ਹੀ ਪਾਣੀ no matter what ਹਾਂਜੀ ਵੀਰ ਜੀ okay so in this system ਬਹੁਤ ਬਰੀਕੀ ਨਾ ਕਰਨਾ ਚਾਹੀਦਾ
ਪੈਨ ਲਾਈਨਰ ਤੋਂ ਤੇ ਅਸੀਂ ਆਲਵੇਸ ਰეკਮੈਂਡਡ ਆ ਦੂਰ ਰਹੋ, ਡੂ ਅ ਸ਼ਲੂਰਰ ਬੇਸ, ਕਿਉਂਕਿ ਤੁਹਾਨੂੰ ਪਤਾ ਸਨੀ ਵੀ ਟਾਕਡ ਬੜੇ EPDM ਪੈਨ ਲਾਈਨਰ ਵੀ ਅਜੇ ਵਰਤਦੇ ਨੇ, ਰਾਈਟ? ਹਾਂਜੀ। ਪਰ ਕੋਸ਼ਿਸ਼ ਕਰੋ ਇਹੋ ਜਿਹੀ ਡਿਟੇਲਾਂ ਜ਼ਰੂਰੀ ਨੇ, ਕਿਉਂਕਿ ਪਾਣੀ ਇਹੋ ਜਿਹੀ ਚੀਜ਼ ਆ ਜੇ ਲੀਕ ਹੋਊ ਇਹ ਹੋ ਜਾਣਾ ਵੀ ਉਹ ਤੁਹਾਡਾ ਥੱਲੇ ਵੀ ਨੁਕਸਾਨ ਹੋਊ। ਨਾਟ ਓਨਲੀ ਤੁਹਾਡੇ ਬਾਥਰੂਮ 'ਚ ਪਾਣੀ ਨਹੀਂ ਜਾਣਾ, ਪਾਣੀ is going to find its way down lower to the floor above, which is your main floor. And I believe we're directly on top of the kitchen and family room area. Yes, the great room area. ਜਿੰਨੀ ਸੀਲਿੰਗ ਆ ਉਹ ਵੀ ਗਿੱਲੀ ਹੋ ਸਨੀ ਕਿ ਨਹੀਂ? ਬਿਲਕੁਲ ਵੀਰ ਜੀ, ਇਟਸ ਨੁਕਸਾਨ ਸਾਰੇ ਘਰ ਨੂੰ ਪਊਗਾ। ਇੱਕ ਚੀਜ਼ ਮੈਂ ਤੁਹਾਨੂੰ ਕਹਿਣਾ ਮੰਗਦੀ, ਜਿਹੜੀ ਆਪਾਂ ਹਮੇਸ਼ਾ ਗੱਲ ਕਰਦੇ ਹੁੰਦੇ ਆ, ਓਕੇ, ਕਈ ਬਿਲਡਰ ਇਹ ਚੀਜ਼ ਨੂੰ ਓਵਰਲੁੱਕ ਕਰ ਲੈਂਦੇ ਆ। ਜਦੋਂ ਤੁਸੀਂ ਆਕੋਬੋਰਡ ਵਰਤਦੇ ਆ ਇਨ ਯੂਰ ਸ਼ਾਵਰਸ, ਇਨ ਯੂਰ ਬਾਥਰੂਮਸ, ਯੂ ਯੂਜ਼ਿੰਗ ਆਕੋਬੋਰਡ, that does not mean that you do not have to tape the joints. yes, Tape the joints, please. Okay. That is also, ਇੱਥੇ ਵੀ ਪਾਣੀ ਵੜ ਸਕਦਾ। yeah, ਇਹਨੂੰ ਟੇਪ ਕਰੋ। okay, Just because you're putting tile on here does not mean you don't need to tape the joints. okay. So ਸਨੀ ਹੁਣ ਆਪਾਂ ਮਾਸਟਰ ਬੈਡਰੂਮ 'ਚ ਖੜੇ ਆ ਇੱਥੇ। I'm taking a look at the ceiling. They haven't used your standard drywall. ਇਹਦੇ ਬਾਰੇ ਸਾਨੂੰ ਥੋੜਾ ਬਹੁਤ ਦੱਸ ਇਹਨਾਂ ਨੇ ਕੀ ਕੀਤਾ ਹੋਇਆ। ਵੀ ਜੀ ਇਹਨਾਂ ਨੇ ਫੀਚਰ ਹੁਣ ਆਪਣੇ ਕੋਲ ਏ ਫਰੇਮ ਹੈਗੀ ਹੈ ਇੱਥੇ। ਏ ਫਰੇਮ ਨੂੰ ਕਹਿੰਦੇ ਜਦੋਂ ਹੁਣ ਆਪਣੀ ਛੱਤ ਆਈ ਹੁੰਦੀ ਆ, ਪੀਕ ਹੁੰਦੀ ਆ, ਤੇ ਇਹਨਾਂ ਨੇ ਥੋੜੇ ਜਿਹੇ ਫੀਚਰ ਬਣਾਏ ਹੋਏ ਆ। ਕਾਫੀ ਵਧੀਆ ਲੱਗਦਾ ਜੇ ਤੁਸੀਂ ਮੈਨੂੰ ਪੁੱਛਦੇ ਆ। ਇਹ ਥੋੜਾ ਜਿਹਾ ਫਾਰਮ ਹਾਊਸ ਸਟਾਈਲ ਜਿਹਾ ਘਰ ਬਣਾਇਆ ਹੋਇਆ, ਸੋ ਕਾਫੀ ਲੱਕੜ ਦੇ ਸਟਾਈਲ ਵਰਤਣ ਦੀ ਕੋਸ਼ਿਸ਼ ਕੀਤੀ ਹੈ। ਪਰ ਜੇ ਤੁਸੀਂ ਇਹਨੂੰ ਬਿਲਕੁਲ ਬਰੀਕੀ ਦੇ ਨਾਲ ਦੇਖਦੇ ਆ, ਇਹਨਾਂ ਨੇ ਸਿਰਫ ਸਾਰਾ ਡਿਜ਼ਾਈਨ ਬੇਸਬੋਰਡ ਦੇ ਨਾਲ ਬਣਾਇਆ ਹੋਇਆ। Yes, okay. It's just all so the baseboard. same baseboard it looks like, which is on the walls, am I correct? Hanji, so the concept lally be everything kind of consistent and it flows with each other, yes, because ohi nigah ch aaya jadon aapa room ch aaya vi kinna clean finish Hanji, and it's just planning. Okay. Te Sunny, and again we see they've gone a step ahead, even though it's a concrete floor which is going to be covered. ਇਹਨਾਂ ਨੇ ਪੇਪਰ ਰੱਖ ਕੇ, ਰੈਮ ਬੋਰਡ ਰੱਖ ਕੇ ਡੋਰ ਉਹਦੇ ਉੱਤੇ ਪੇਂਟ ਕਰ ਰਹੇ ਆ। ਇਹਦੀ ਕੋਈ ਰੀਜ਼ਨਿੰਗ ਹੈਗੀ? So ਵੀਰ ਜੀ, ਜਦੋਂ ਆਪਾਂ ਥੱਲੇ ਜਾਵਾਂਗੇ, we'll have a chance to look at the flooring installation, and they're using a real hardwood glue down application. So ਜੇ ਹੁਣ ਇੱਥੇ ਵੀ ਉਹਨਾਂ ਨੇ ਉਹ ਜਿਹਾ ਫਲੋਰ ਕੀਤਾ glue down application, ਉਹ glue ਨੇ ਰਿਐਕਟ ਕਰਨਾ ਉਹ ਪੇਂਟ ਦੇ ਨਾਲ ਡਿਫਰੈਂਟਲੀ। ਬੰਪਸ ਵੀ ਹੋ ਸਕਦੇ, ਫਿਰ ਸਕ੍ਰੇਪ ਕਰਕੇ ਫਲੋਰ ਵੀ ਸਾਫ਼ ਕਰਨੀ ਪਊ, ਮੇਕ ਸ਼ੋਰ ਲੈਵਲ ਆ ਫਲੋਰ ਪੂਰੀ ਕਿ ਨਹੀਂ ਜੀ। ਹਾਂਜੀ, ਤੇ ਜਦੋਂ glue ਹੁੰਦਾ ਔਰ ਕੋਈ ਕੈਮੀਕਲ ਪੇਂਟ ਹੁੰਦਾ, ਉਹ ਆਫ ਗੈਸਿੰਗ ਵੀ ਹੋ ਸਕਦੀ ਆ। ਆਫ ਗੈਸਿੰਗ ਦੇ ਨਾਲ ਉਹ ਅਪਲਿਫਟਿੰਗ ਹੋ ਸਕਦੀ ਹੈ। ਉਹ ਬਿਲਕੁਲ ਚਿੰਬੜਦੀ ਨਹੀਂ ਫਿਰ ਉਹ ਚੀਜ਼। ਸੋ ਸਨੀ, ਐਜ਼ ਵੀ ਮੂਵ ਅਲੋਂਗ ਦਾ ਹੋਮ ਵੀ ਕੈਨ ਸੀ ਅ ਡਿਫਰੈਂਟ ਸਟੇਜਸ ਤੇ ਆ। ਇੱਥੇ ਪੇਂਟਿੰਗ ਚੱਲ ਰਹੀ ਆ, ਫਲੋਰਿੰਗ ਇੰਸਟਾਲ ਹੋ ਰਹੀ ਆ ਮੇਨ ਫਲੋਰ ਤੇ। ਆਪਾਂ ਉੱਤੇ ਆਏ ਹਾਂ ਹੁਣ ਮਾਸਟਰ ਬੈਡਰੂਮ ਟਾਪ ਫਲੋਰ ਚੋਂ, ਅਜੇ ਉੱਥੇ ਦੇ ਸਟਿਲ ਪ੍ਰੀਪੇਅਰਿੰਗ ਫॉर ਥੀਸ ਪ੍ਰੋਡਕਟਸ। ਬਟ ਵਾਟ ਅ ਬਿਊਟੀਫੁਲ ਰੂਮ। I see they've used the wainscoting behind. ਸਾਨੂੰ ਥੋੜੀ ਜਿਹੀ ਇੱਥੇ ਦੇ ਜਾਣਕਾਰੀ about what's going on. ਸੋ ਇਹਨਾਂ ਨੇ ਤਕਰੀਬਨ ਆਹ wainscoting ਬਾ ਕਿੰਨੇ, ਜਿਵੇਂ ਤੁਸੀਂ ਕਿਹਾ ਵੀਰ ਜੀ, ਤੇ in the past ਇੱਥੇ in between ਆਪਾਂ ਪੈਨਲ ਵੀ ਲਾਉਂਦੇ ਹੁੰਦੇ ਸੀਗੇ। and over time ਉਹ ਪੈਨਲ ਜਿਹੜੇ ਲੱਗਦੇ ਆ, they actually ਉਹ ਡਸਟ ਕਲੈਕਟ ਕਰਦੇ ਆ। ਸੋ ਇੱਥੇ ਉਹਨਾਂ ਨੇ ਬਿਲਕੁਲ ਕੰਧ ਹੀ ਵਰਤੀ ਹੈ, ਸਮੂਥ ਫਿਨਿਸ਼ ਕੀਤਾ ਹੋਇਆ। ਐਂਡ ਉਹਨਾਂ ਨੇ ਕੇਸਿੰਗ ਦੇ ਨਾਲ ਦੇਖੋ ਤੁਸੀਂ ਉਹਨਾਂ ਨੇ ਚੀਜ਼ ਕਿਹੜੀ ਬਣਾ ਲਈ, ਸਿਰਫ ਕੇਸਿੰਗ ਜੋ ਆਪਾਂ ਵਿੰਡੋਆਂ ਤੇ ਦਰਵਾਜ਼ਿਆਂ ਨੂੰ ਲਾਉਣੇ ਆ, ਤੇ ਉਹਨਾਂ ਨੇ wainscoting ਬਣਾ ਲਈ। ਐਂਡ ਇਟਸ ਮੋਰ ਐਫੀਸ਼ੀਐਂਟ ਬਿਕਾਜ਼ ਇਹਨਾਂ ਇੱਥੇ ਡਸਟ ਨਹੀਂ ਕਲੈਕਟ ਕਰਨਾ। Again, Sunny, this would go lead back to planning. Plan ਕੀਤਾ, ਡਿਜ਼ਾਈਨ ਕੀਤਾ, ਫੋਲੋ ਥਰੂ ਕੀਤਾ, ਜਿਹੜਾ ਚਾਹੁੰਦੇ ਸੀ ਅਚੀਵਮੈਂਟ ਉਹਨਾਂ ਦੀ ਅਚੀਵ ਹੋ ਗਿਆ ਉਹਨਾਂ ਦਾ। ਆਲਸੋ ਫਲੋਰ ਇੰਸਟਾਲਡ ਆ, ਨਾਲ ਦੀ ਨਾਲ ਹੀ ਕਵਰ ਕਰੀ ਜਾਂਦੇ ਸਨੀ। ਇਹਦਾ ਕੋਈ ਰੀਜ਼ਨ ਹੈਗਾ? ਬਿਲਕੁਲ ਵੀ ਜੀ, ਕਰਕੇ ਹੁਣ ਜਿਹੜੇ ਬੰਦੇ ਇੰਸਟਾਲ ਕਰਦੇ ਆ ਉਹ ਆਪਣੀ ਚੀਜ਼ ਨੂੰ ਉਹਦੀ ਰਿਸਪੈਕਟ ਕਰਦੇ, ਉਹਦੀ ਇੱਜ਼ਤ ਕਰਦੇ ਆ, ਉਹਨੂੰ ਪ੍ਰੋਟੈਕਟ ਕਰਦੇ ਆ। ਦੂਜੀ ਗੱਲ ਹੈਗੀ ਆ, ਉਹ ਵੀ ਚਾਹੁੰਦੇ ਆ ਉਹਨਾਂ ਤੇ ਵੀ ਕੋਈ ਜਿਵੇਂ ਬਲੇਮ ਨਾ ਆਵੇ, ਜੋ ਕੋਈ ਚੀਜ਼ ਹੈਗੀ ਆ, ਸਕ੍ਰੈਚ ਪੈ ਜਾਵੇ, ਕੋਈ ਪੇਂਟ ਡੁੱਲ ਜਾਵੇ, ਸੋ ਜਸਟ ਟੂ ਪ੍ਰੋਟੈਕਟ ਵੀ ਮਗਰੋਂ ਨਾ ਰੱਬ ਕਰਕੇ ਸਕਰਬ ਕਰਕੇ ਸਾਫ਼ ਕਰਨਾ ਪੈ। ਹਾਂਜੀ ਵੀਰ ਜੀ, ਤੇ ਇੱਕ ਚੀਜ਼ ਮੈਂ ਤੁਹਾਡੀ ਅਟੈਂਸ਼ਨ ਮੈਂ ਕਰਾਉਣਾ ਮੰਗਦਾ ਪਲੈਨਿੰਗ ਦੇ ਹਿਸਾਬ ਨਾਲ। ਹੁਣ ਤੁਸੀਂ ਦੇਖੋ ਇੱਥੇ ਆਪਾਂ wainscoting ਕੀਤੀ ਵੀ ਹੈ, ਇੱਥੇ ਟ੍ਰਿਮ ਬਣਾਇਆ ਹੋਇਆ, ਪਿੱਛੇ ਇਲੈਕਟ੍ਰੀਕਲ ਬਾਕਸ ਆ। ਸੋ ਇਹ ਵੀ ਪਲੈਨਿੰਗ ਦੇ ਨਾਲ ਹੋਣਾ ਚਾਹੀਦਾ। ਜਿਹੜੇ ਤੁਹਾਡੇ ਸਕਰੂ ਹੁਣ ਇੱਥੇ ਵੱਜਣੇ ਆ ਔਰ ਲੱਗਣੇ ਆ ਤੁਹਾਡੇ ਇਲੈਕਟ੍ਰੀਕਲ ਬਾਕਸ ਤੇ, ਇਟਸ ਨਾਟ ਗੋਇੰ ਟੂ ਬੀ ਐਨ ਆਰਡੀਨਰੀ ਸਕਰੂ। So you have to plan ahead for all of that. So you'll need a longer screw to be able to secure it appropriately. Exactly, yeah. Something that caught my eye over here, Sunny, in the powder room area, or the entrance from the garage into the main house. Look at the floor they've used. They've used a brick material. Yes. Any comments on this? Well, Vijay, it's like a brick. So it's very, it's a
like we said, it's kind of थोड़ा सा farm house चा बनाया हुआ है. इतने थोड़ी सी वक्री style जा feel की चीज़ है. It is a mud room in between the garage and the rest of the home. Okay. But it's something that I'm very fond of. I love it. Okay. So Sunny, as we're concluding this episode, I'm coming into the garage and ਕਈ ਲੋਕ ਅਜੇ ਆਪਦੇ ਪੁਰਾਣੇ ਘਰਾਂ 'ਚ ਰਹਿੰਦੇ ਨੇ. Garage door ਆ, ceiling ਤੇ ਆਪਣਾ ਟੰਗਿਆ ਹੁੰਦਾ opener, the automatic garage door opener. ਪਰ ਅੱਜ ਕੱਲ੍ਹ trend ਬਦਲ ਗਏ and they have the wall mount system also now. Any comments on this? Is it any different or? So Vijay, you know, as you said, different systems for different garage doors. This is a new system with a LiftMaster. It has its own battery backup. It's sort of smart home ਦੇ ਨਾਲ ਵਰਤ ਸਕਦਾ. ਮਤਲਬ ਜੇ ਤੁਸੀਂ ਘਰੇ ਵੀ ਨਹੀਂ, ਤੁਸੀਂ ਆਪਦੇ ਫੋਨ ਦੇ ਨਾਲ ਤੁਸੀਂ ਆਪਦਾ ਦਰਵਾਜ਼ਾ ਖੋਲ ਸਕਦੇ ਕਿਸੇ ਵਾਸਤੇ, right? Okay. It's got the new technologies. You know, you pay for what you get nowadays. Got you. So again, today we visited this home in Surrey, which is a beautiful home. ਹਰੇਕ ਘਰ ਹੁੰਦਾ ਜੀ, ਘਰਾਂ ਦੇ ਵਿੱਚ ਆਪਣੀਆਂ ਹੁੰਦੀਆਂ ਨੇ ਆਈਟਮਸ ਜਿਹੜੇ ਲੱਗਦੇ ਆ, ਪ੍ਰੋਡਕਟਸ ਜਿਹੜੇ ਲੱਗਦੇ ਨੇ, ਇਹ ਆਪਣਾ ਯੂਜੂਲੀ ਆਪਾਂ ਦੇਖ ਰਹੇ ਹਾਂ ਵੀ ਪ੍ਰੋਡਕਟਸ ਸਿਮਿਲਰ ਨੇ. ਹਰੇਕ ਘਰ 'ਚ ਜੇ ਲੱਗਣੀ ਮੋਸਟਲੀ ਡਰਾਈ ਵਾਲ ਲੱਗਦੀ ਆ, ਇੰਜੀਨੀਅਰਡ ਹਾਰਡਵੁੱਡ, ਲੈਮੀਨੇਟ ਫਲੋਰਿੰਗ, ਵਾਈਨੋ ਪਲੈਂਕ ਫਲੋਰਿੰਗ, ਪ੍ਰੋਡਕਟ ਸਿਮਿਲਰ ਨੇ ਬਟ ਆਲਵੇਜ਼ ਗੋਜ਼ ਬੈਕ ਟੂ ਪਲੈਨਿੰਗ. ਕਈ ਵਾਰੀ ਪ੍ਰੋਬਲਮ ਆ ਜਾਂਦੀਆਂ ਜਿਵੇਂ ਆਪਾਂ ਦੇਖਿਆ ਇੱਥੇ ਚੇਂਜ ਹੋਏ ਨੇ. ਹੁਣ ਇਹ ਨਹੀਂ ਵੀ ਪ੍ਰੋਬਲਮ ਠੀਕ ਨਹੀਂ ਹੋ ਸਕਦੀ, ਪਰ ਥੋੜ੍ਹਾ ਜਿਹਾ ਟਾਈਮ ਲੱਗਦਾ, ਦਿਮਾਗ ਲੱਗਦਾ, ਫਿਰ ਪਲੈਨਿੰਗ ਕਰਨੀ ਪੈਣੀ ਆ. ਜਿਵੇਂ ਆਪਾਂ ਬਾਹਰ ਦੇਖਿਆ ਸੀ ਪਾਣੀ ਦੀ ਇਸ਼ੂ ਆ ਸਕਦੀ ਆ ਬੇਸਮੈਂਟ ਪੈਟੀਓ 'ਚ. ਹੁਣ ਇਹ ਬਿਲਡਰ ਨਾਲ ਬੈਠ ਕੇ ਸਨੀ ਐਂਡ ਹਿਮ ਐਂਡ ਦ ਬਿਲਡਰ ਹਿਮਸੈਲਫ ਵਿਲ ਡਿਸਕਸ ਵੀ ਇੱਥੇ ਕੀ ਸੋਲੂਸ਼ਨ ਨੇ ਟੂ ਅਵੋਇਡ ਐਨੀ ਪ੍ਰੋਬਲਮਸ. So again, try to avoid changes if you can so you don't create new problems. But if problems are created and changes cannot be omitted or they need to be done, just make sure you plan it through properly. The end result ਉਹਨੇ ਕਿਵੇਂ ਲੱਗਣਾ, ਕਿਵੇਂ secure ਹੋਣਾ. Sunny, anything you want to add to that before we wrap up? Vijay, I think you just nailed it. Plan karo. ਕੋਈ ਵੀ change ਹੁੰਦੀ ਆ, change ਤੋਂ ਪਹਿਲਾਂ ਵੀ ਘਰ ਨੂੰ plan ਕਰੋ. It's a big job. It's an expensive job. Planning. Okay. Take your time, plan. Thank you, Sunny, for coming out again. Everyone, thanks to our viewers for joining us again this week. We want to thank all of our sponsors for following through and joining us on this journey. If anybody has any suggestions or anything they'd like us to focus on, please reach out to myself or the Channel Punjabi. And again, thank you for tuning in.